ਸਤਿ ਸ਼੍ਰੀ ਅਕਾਲ, ਨਮਸਕਾਰ। ਮੈਂ ਹਾਂ ਗੁਰਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ ਨਾਰਥ ਅਮਰੀਕਾ ਨਿਊਜ਼। ਖਬਰਾਂ ਦੀ ਸ਼ੁਰੂਆਤ ਕਰਦੇ ਹਾਂ ਸੁਰਖੀਆਂ ਦੇ ਨਾਲ। ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਨੇ ਦਿੱਤੀ ਚੇਤਾਵਨੀ, ਇਜ਼ਰਾਈਲ ਉੱਤੇ ਜਲਦੀ ਹੀ ਹਮਲਾ ਕਰ ਸਕਦਾ ਹੈ ਈਰਾਨ। ਰਾਸ਼ਟਰਪਤੀ ਜੋ ਬਾਈਡਨ ਦੇ ਬੇਟੇ ਹੰਟਰ ਬਾਈਡਨ ਦੀਆਂ ਵਧੀਆਂ ਮੁਸ਼ਕਲਾਂ, ਅਦਾਲਤ ਨੇ ਡਰੱਗ ਅਤੇ ਬੰਦੂਕ ਮਾਮਲੇ ਵਿੱਚ ਖਾਰਜ ਕੀਤੀ ਅਪੀਲ। ਵਾਹਨ ਦੇ ਵਿੱਚ ਹਾਊਸਿੰਗ ਸੰਕਟ ਦੇ ਨਾਲ ਨਜਿੱਠਣ ਦੇ ਲਈ ਨਿਵੇਸ਼ ਕਰੇਗੀ ਫੈਡਰਲ ਸਰਕਾਰ, ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਕੀਤਾ ਗਿਆ ਐਲਾਨ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਹਮਾਸ ਇਜ਼ਰਾਈਲ ਦੇ ਵਿਚਾਲੇ ਚੱਲ ਰਹੀ ਜੰਗ ਦੇ ਵਿੱਚ ਹੁਣ ਇੱਕ ਹੋਰ ਜੰਗ ਛਿੜ ਸਕਦੀ ਹੈ। ਜਾਣਕਾਰੀ ਦੇ ਮੁਤਾਬਕ ਈਰਾਨ ਇਜ਼ਰਾਈਲ ਉੱਤੇ ਵੱਡੇ ਹਮਲੇ ਦੀ ਤਿਆਰੀ ਕਰ ਰਿਹਾ ਹੈ। ਇਸ ਦੇ ਮੱਦੇਨਜ਼ਰ ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਨੇ ਚੇਤਾਵਨੀ ਦਿੱਤੀ ਹੈ। ਉਹਨਾਂ ਕਿਹਾ ਹੈ ਕਿ ਖਦਸ਼ਾ ਹੈ ਕਿ ਈਰਾਨ ਜਲਦੀ ਹੀ ਹਮਲਾ ਕਰੇਗਾ। ਦੱਸ ਦਈਏ ਕਿ ਹਾਲ ਹੀ ਦੇ ਵਿੱਚ ਸੀਰੀਆ ਦੇ ਵਿੱਚ ਈਰਾਨ ਦੇ ਕੌਂਸਲੇਟ ਉੱਤੇ ਹਮਲਾ ਹੋਇਆ ਸੀ। ਇਸ ਦੇ ਵਿੱਚ 2 ਈਰਾਨੀ ਜਰਨੈਲ ਮਾਰੇ ਗਏ ਸਨ। ਈਰਾਨ ਨੇ ਇਜ਼ਰਾਈਲ ਉੱਤੇ ਹਮਲੇ ਦਾ ਦੋਸ਼ ਲਾਇਆ ਹੈ। ਉਹਨਾਂ ਜਵਾਬੀ ਕਾਰਵਾਈ ਦੀ ਚੇਤਾਵਨੀ ਵੀ ਦਿੱਤੀ ਹੈ। ਬਾਈਡਨ ਨੇ ਕਿਹਾ ਕਿ ਅਸੀਂ ਇਜ਼ਰਾਈਲ ਦੀ ਰੱਖਿਆ ਲਈ ਸਮਰਪਿਤ ਹਾਂ। ਅਸੀਂ ਇਜ਼ਰਾਈਲ ਦਾ ਸਮਰਥਨ ਕਰਾਂਗੇ। ਅਸੀਂ ਇਜ਼ਰਾਈਲ ਦੀ ਰੱਖਿਆ ਦੇ ਵਿੱਚ ਮਦਦ ਕਰਾਂਗੇ ਅਤੇ ਈਰਾਨ ਕਾਮਯਾਬ ਨਹੀਂ ਹੋਵੇਗਾ। ਦੱਖਣੀ ਚੀਨ ਸਾਗਰ ਦੇ ਵਿੱਚ ਚੀਨ ਦੀ ਧੱਕੇਸ਼ਾਹੀ ਤੋਂ ਦੁਨੀਆ ਜਾਣੂ ਹੈ। ਚੀਨ ਅਕਸਰ ਫਿਲੀਪੀਨਜ਼ ਅਤੇ ਖੇਤਰ ਦੇ ਹੋਰ ਦੇਸ਼ਾਂ ਦੇ ਲਈ ਮੁਸੀਬਤ ਪੈਦਾ ਕਰਨ ਦਾ ਕੋਈ ਮੌਕਾ ਨਹੀਂ ਛੱਡਦਾ। ਚੀਨ ਦੱਖਣੀ ਚੀਨ ਸਾਗਰ ਦੇ 90% ਤੋਂ ਵੱਧ ਖੇਤਰ ਉੱਤੇ ਦਾਅਵਾ ਕਰਦਾ ਹੈ। ਡਰੈਗਨ ਨੇ ਇਸ ਖੇਤਰ ਦੇ ਵਿੱਚ ਕਈ ਨਕਲੀ ਟਾਪੂਆਂ ਦੇ ਨਾਲ ਮਿਲਟਰੀ ਬੇਸ ਵੀ ਬਣਾਏ ਨੇ। ਚੀਨ ਦੇ ਵੱਲੋਂ ਅਪਣਾਏ ਜਾ ਰਹੇ ਅਜਿਹੇ ਹਮਲਾਵਰ ਰਵੱਈਏ ਨੇ ਖੇਤਰੀ ਸੁਰੱਖਿਆ ਲਈ ਖਤਰਾ ਵਧਾ ਦਿੱਤਾ ਹੈ। ਹਾਲ ਹੀ ਦੇ ਦਿਨਾਂ ਦੇ ਵਿੱਚ ਚੀਨ ਨੇ ਇਸ ਖੇਤਰ ਦੇ ਵਿੱਚ ਫਿਲੀਪੀਨਜ਼ ਦੀਆਂ ਕਿਸ਼ਤੀਆਂ ਨੂੰ ਨਿਸ਼ਾਨਾ ਬਣਾਇਆ ਹੈ। ਅਮਰੀਕਾ ਨੇ ਦੱਖਣੀ ਚੀਨ ਸਾਗਰ ਦੇ ਵਿੱਚ ਚੀਨ ਦੀਆਂ ਹਮਲਾਵਰ ਗਤੀਵਿਧੀਆਂ ਦਾ ਹਮੇਸ਼ਾ ਵਿਰੋਧ ਕੀਤਾ। ਹੁਣ ਇੱਕ ਵਾਰ ਫਿਰ ਅਮਰੀਕਾ ਨੇ ਆਪਣਾ ਸਟੈਂਡ ਸਪਸ਼ਟ ਕੀਤਾ। ਅਮਰੀਕਾ ਨੇ ਦੱਖਣੀ ਚੀਨ ਸਾਗਰ ਦੇ ਵਿੱਚ ਫਿਲੀਪੀਨਜ਼ ਨੂੰ ਕਿਸੇ ਵੀ ਹਮਲੇ ਤੋਂ ਬਚਾਉਣ ਦਾ ਵਾਅਦਾ ਕੀਤਾ ਹੈ। ਜਾਪਾਨ, ਫਿਲੀਪੀਨਜ਼ ਅਤੇ ਅਮਰੀਕਾ ਦੇ ਵਿਦੇਸ਼ ਮੰਤਰੀਆਂ ਅਤੇ ਰੱਖਿਆ ਮੰਤਰੀਆਂ ਦੀ ਵਾਸ਼ਿੰਗਟਨ ਦੇ ਵਿੱਚ ਬੈਠਕ ਹੋਈ ਹੈ, ਜਿਸ ਦੌਰਾਨ ਬਲਿੰਕਨ ਨੇ ਕਿਹਾ ਹੈ ਕਿ ਅਮਰੀਕਾ ਫਿਲੀਪੀਨਜ਼ ਨੂੰ ਹਮਲੇ ਤੋਂ ਬਚਾਉਣ ਦੀ ਕੋਸ਼ਿਸ਼ ਕਰਦਾ ਰਹੇਗਾ ਅਤੇ ਉਸ ਦੇ ਨਾਲ ਖੜਿਆ ਰਹੇਗਾ। And today we'll discuss a whole-of-government vision for this alliance. We all know that our shared security relies on strong military bonds, shared economic opportunities, and robust people-to-people ties. And at the Department of Defense, we're working in lockstep with our colleagues at the Department of National Defense to strengthen interoperability between our forces, to expand our operational coordination, and to stand up to coercion in the South China Sea. And our commitment, as the Secretary of State said just a couple of seconds ago, our commitment to our mutual defense treaty with the Philippines remains ironclad. And later today, I'll be hosting President Marcos at the Pentagon, and I'll share with you what I'm going to tell him. And that is that the United States and the Philippines are more than allies, we're family. Secretary Manalo, Secretary Teodoro, Advisor Año, wonderful to welcome you here to the State Department. Today's meeting follows the meeting between our presidents yesterday and the historic trilateral meeting with President Marcos, Prime Minister Kishida, and President Biden. And I think today's meeting, an unprecedented 3+3, reflects the growing and deepening cooperation between our countries on a broad array of issues. And of course, our shared commitment to a free and open Indo-Pacific, including in the South China Seas. We very much welcome this opportunity to pursue that cooperation, collaboration, and of course, we stand with the Philippines in our ironclad defense commitments, including the Mutual Defense Treaty. ਅਮਰੀਕਾ ਦੇ ਸਿੱਖਾਂ ਦੇ ਵੱਲੋਂ ਵਰਲਡ ਸਿੱਖ ਪਾਰਲੀਮੈਂਟ ਦੇ ਬੈਨਰ ਹੇਠ ਨਿਊਯਾਰਕ ਸਟੇਟ ਅਸੈਂਬਲੀ ਕੰਪਲੈਕਸ ਦੇ ਵਿੱਚ ਖਾਲਸਾ ਸਾਜਨਾ ਦਿਵਸ ਮਨਾਇਆ। ਵਰਲਡ ਸਿੱਖ ਪਾਰਲੀਮੈਂਟ ਸਿੱਖ ਜਥੇਬੰਦੀਆਂ ਦੇ ਕੋਆਰਡੀਨੇਟਰ ਹਿੰਮਤ ਸਿੰਘ ਨੇ ਦੱਸਿਆ ਹੈ ਕਿ ਨਿਊਯਾਰਕ ਸਟੇਟ ਅਸੈਂਬਲੀ ਦੇ ਵਿੱਚ ਮਨਾਏ ਗਏ ਸਮਾਗਮ ਦੌਰਾਨ ਅਸੈਂਬਲੀ ਮੈਂਬਰਾਂ ਨੇ ਸ਼ਮੂਲੀਅਤ ਕੀਤੀ ਹੈ। ਉਹਨਾਂ ਦੱਸਿਆ ਹੈ ਕਿ ਅਮਰੀਕਾ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਵਿਸਾਖੀ ਨੂੰ ਨੈਸ਼ਨਲ ਸਿੱਖ ਡੇ ਵਜੋਂ ਅਤੇ ਅਪ੍ਰੈਲ ਮਹੀਨੇ ਨੂੰ ਸਿੱਖ ਐਪਰੀਸੀਏਸ਼ਨ ਅਤੇ ਅਵੇਅਰਨੈਸ ਮੰਥ ਵਜੋਂ ਮਨਾਇਆ ਜਾਂਦਾ ਹੈ।
ਇਸ ਸੰਦਰਭ ਦੇ ਵਿੱਚ ਨਿਊਯਾਰਕ ਸਟੇਟ ਅਸੈਂਬਲੀ ਕੰਪਲੈਕਸ ਦੇ ਵਿੱਚ ਵਿਸਾਖੀ ਨੂੰ ਸਮਰਪਿਤ ਸਮਾਗਮ ਕੀਤਾ ਗਿਆ, ਜਿਸ ਦੇ ਵਿੱਚ ਕੋਵਿਡ ਦੌਰਾਨ ਨਿਊਯਾਰਕ ਅਤੇ ਹੋਰ ਥਾਵਾਂ ਉੱਤੇ ਸਿੱਖਾਂ ਦੇ ਵੱਲੋਂ ਲੋਕਾਂ ਲਈ ਲਾਏ ਗਏ ਲੰਗਰ, ਪੰਜਾਬ ਦੇ ਵਿੱਚ ਆਏ ਹੜ੍ਹਾਂ ਦੌਰਾਨ ਭੇਜੀ ਗਈ ਮਦਦ, ਯੂਕਰੇਨ ਦੇ ਵਿੱਚ ਚੱਲ ਰਹੇ ਸੰਕਟ ਸਮੇਂ ਯੂਨਾਈਟਿਡ ਸਿੱਖਸ ਨਾਲ ਮਿਲ ਕੇ ਕੀਤੇ ਗਏ ਰਾਹਤ ਕਾਰਜਾਂ ਦੀ ਭਰਵੀਂ ਪ੍ਰਸ਼ੰਸਾ ਕੀਤੀ ਗਈ। Is the chance to acknowledge the work of so many of you, the work that you do not only for the Sikh community but for all of New York. And I think that's one of the most beautiful things that so many of us cherish about Sikhism is the commitment to the well-being of all people, the commitment to feeding all who are hungry, no matter who they are or where they come from. And too often the work that you do in fulfilling that commitment is not acknowledged. It's not acknowledged by the city, it's not acknowledged by the state, it's not acknowledged by our political landscape. And the intent of today is to formally recognize the work that you have done as World Sikh Parliament, not only in feeding thousands of New Yorkers, both at the height of COVID and also in a regular basis, and also the work that you have done to create a pathway for young Sikh New Yorkers to better understand themselves, their identity, and their place. And this is a moment in time where there is a lot of pressure on the Sikh community to conform to a certain set of behavior and political beliefs. And we see that most explicitly through the government of India's targeted campaign of harassment and assassinations across the world. And it is more important now than ever before to have an organization that makes room and makes space for Sikh New Yorkers to understand that they can be whomever they would like to be, they can fight for whatever cause they would like to fight, they can believe in whatever it is that they would like to believe in, because that is the right of any American. And that is something that we should extend to every single one of the communities across our country, and it's being denied to the Sikh community. It should be granted to the Sikh community. And the first step we can take towards that is an acknowledgement of the presence, the place, and the power of this community and the work that you all have done. So I'm so honored to be here alongside our co-chair, alongside Assemblywoman Gonzalez Rojas, to present you with this proclamation that formally recognizes the work of the World Sikh Parliament in feeding thousands of New Yorkers, in providing pathways for young Sikh New Yorkers, and in making New York the place that we all want it to be, which is a place for every single one of us. ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਦੇ ਬੇਟੇ ਹੰਟਰ ਬਾਈਡਨ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਡੈਲਾਵੇਅਰ ਦੇ ਵਿੱਚ ਇੱਕ ਸੰਘੀ ਜੱਜ ਨੇ ਗੈਰ ਕਾਨੂੰਨੀ ਬੰਦੂਕ ਰੱਖਣ ਦੇ ਮਾਮਲੇ ਵਿੱਚ ਉਸ ਵਿਰੁੱਧ ਕੇਸ ਨੂੰ ਖਾਰਜ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਹੰਟਰ ਬਾਈਡਨ ਨੇ ਹਥਿਆਰ ਖਰੀਦਣ ਅਤੇ ਨਸ਼ੀਲੇ ਪਦਾਰਥਾਂ ਦੀ ਵਰਤੋਂ ਕਰਨ ਦੇ ਲਈ ਝੂਠ ਬੋਲਣ ਦੇ ਦੋਸ਼ਾਂ ਨੂੰ ਸਵੀਕਾਰ ਨਹੀਂ ਕੀਤਾ ਸੀ। ਹਾਲਾਂਕਿ ਫੈਡਰਲ ਜੱਜ ਨੇ ਉਹਨਾਂ ਦੀ ਪਟੀਸ਼ਨ ਖਾਰਜ ਕਰ ਦਿੱਤੀ। ਇਹ ਪਹਿਲੀ ਵਾਰ ਹੈ ਜਦੋਂ ਅਮਰੀਕਾ ਵਿੱਚ ਮੌਜੂਦਾ ਰਾਸ਼ਟਰਪਤੀ ਜੋ ਬਾਈਡਨ ਦੇ ਪੁੱਤਰ ਵਿਰੁੱਧ ਅਪਰਾਧਿਕ ਦੋਸ਼ ਆਇਦ ਯਾਨੀ ਕਿ ਤੈਅ ਕੀਤੇ ਗਏ ਨੇ। ਸੁਣਵਾਈ ਜੂਨ ਦੇ ਪਹਿਲੇ ਹਫ਼ਤੇ ਹੋਵੇਗੀ। ਇਸ ਤੋਂ ਪਹਿਲਾਂ ਪਿਛਲੇ ਸਾਲ ਅਦਾਲਤ ਨੇ ਮੰਨਿਆ ਸੀ ਕਿ ਹੰਟਰ ਨੇ ਹਥਿਆਰ ਖਰੀਦਣ ਲਈ ਕਈ ਵਾਰ ਝੂਠ ਬੋਲਿਆ ਸੀ। ਉਸਨੇ ਅਕਤੂਬਰ 2018 ਦੇ ਵਿੱਚ ਬੰਦੂਕ ਰੱਖਣ ਵੇਲੇ ਆਪਣੇ ਨਸ਼ੇ ਦੀ ਲੱਤ ਬਾਰੇ ਝੂਠ ਬੋਲਣ ਦਾ ਵੀ ਉਸ ਉੱਤੇ ਦੋਸ਼ ਹੈ। ਕਿਹਾ ਜਾਂਦਾ ਹੈ ਕਿ ਹੰਟਰ ਨੇ ਅਕਤੂਬਰ 2018 ਦੇ ਵਿੱਚ ਡੈਲਾਵੇਅਰ ਦੇ ਕੋਲਟ ਕੋਬਰਾ ਸਪੈਸ਼ਲਿਸਟੀ ਸਟੋਰ ਤੋਂ ਬੰਦੂਕ ਖਰੀਦੀ ਸੀ। ਇਸ ਲਈ ਉਸ ਸਮੇਂ ਉਸਨੇ ਬੰਦੂਕ ਖਰੀਦਣ ਲਈ ਜੋ ਫਾਰਮ ਭਰਿਆ ਸੀ ਉਸ ਦੇ ਵਿੱਚ ਉਸਨੇ ਗਲਤ ਜਾਣਕਾਰੀ ਦਿੱਤੀ ਸੀ। ਉਸਨੇ ਉਸ ਸਮੇਂ ਕਿਹਾ ਸੀ ਕਿ ਉਹ ਨਸ਼ੇ ਦਾ ਆਦੀ ਨਹੀਂ ਹੈ, ਜੋ ਕਿ ਅਜਿਹਾ ਨਹੀਂ ਹੈ। ਇੱਕ ਰਿਪੋਰਟ ਮੁਤਾਬਕ ਅਦਾਲਤ ਨੇ ਇਸ ਮਾਮਲੇ ਵਿੱਚ ਹੰਟਰ ਨੂੰ ਦੋਸ਼ੀ ਪਾਇਆ ਹੈ। ਬਰੈਂਪਟਨ ਦੇ ਵਿੱਚ ਇੱਕ ਪਰਿਵਾਰ ਵੱਲੋਂ ਆਪਣੇ ਵਿਛੜੇ ਗਏ ਮੈਂਬਰ ਦੀ ਯਾਦ ਵਿੱਚ ਪਿਛਲੇ 11 ਸਾਲਾਂ ਤੋਂ ਰਾਈਡ ਫੋਰ ਰਾਜਾ ਨਾਮ ਦਾ ਇੱਕ ਇਵੈਂਟ ਕਰਵਾਇਆ ਜਾਂਦਾ ਹੈ, ਜਿਸ ਦੇ ਵਿੱਚ ਅਪੀਲ ਖੇਤਰ ਦੀ ਚਿਲਡਰਨ ਏਡ ਸੁਸਾਇਟੀ ਦੇ ਲਈ ਰਕਮ ਇਕੱਠੀ ਕੀਤੀ ਜਾਂਦੀ ਹੈ। ਆਪਣੀ ਸੰਸਥਾ ਦਾ ਘੇਰਾ ਹੋਰ ਵੱਡਾ ਕਰਨ ਲਈ ਇਸ ਸਾਲ ਉਹਨਾਂ ਪਹਿਲੀ ਵਾਰ ਸਪਰਿੰਗ ਟੋਰਾਂਟੋ ਮੋਟਰਸਾਈਕਲ ਸੁਪਰ ਸ਼ੋਅ ਵਿੱਚ ਵੀ ਆਪਣਾ ਬੂਥ ਲਾਇਆ। ਇਸ ਸੰਬੰਧੀ ਜਾਣਕਾਰੀ ਸਿੱਖ ਮੋਟਰਸਾਈਕਲ ਕਲੱਬ ਆਫ ਓਨਟਾਰੀਓ ਵੱਲੋਂ ਸਾਂਝੀ ਕੀਤੀ ਗਈ। ਸੋ ਜਿਹੜਾ ਮੋਟਰਸਾਈਕਲ ਸੁਪਰ ਸ਼ੋਅ ਹੈ ਉਹਦੇ ਵਿੱਚ ਸਾਨੂੰ ਇੰਨੀ ਜ਼ਿਆਦਾ ਐਕਸਪੋਜ਼ਰ ਮਿਲਦਾ ਹੈ
ਇੰਨੇ ਅਸੀਂ ਰਾਈਡਰਸ ਨੂੰ ਰੀਚ ਆਊਟ ਕਰ ਸਕਦੇ ਹਾਂ ਜਿਹੜੇ ਜਿਨ੍ਹਾਂ ਨੂੰ ਅਸੀਂ ਜੇ ਲੱਭਣ ਤੁਰੀਏ ਤਾਂ ਲੱਭ ਨਹੀਂ ਸਕਦੇ ਹੈਗੇ ਹੈ ਨਾ, ਬਟ ਇੱਥੇ ਉਹ ਸਾਡੇ ਕੋਲ ਆਉਂਦੇ ਨੇ ਜਾਂ ਅਸੀਂ ਉਹਨਾਂ ਦੇ ਬੂਥ 'ਤੇ ਜਾ ਕੇ ਉਹਨਾਂ ਨੂੰ ਵਿਜ਼ਿਟ ਕਰ ਸਕਦੇ ਹਾਂ। ਸਾਨੂੰ ਸਪੌਂਸਰਸ ਵੀ ਮਿਲਦੇ ਨੇ ਇੱਥੋਂ ਦੀ। ਅਸੀਂ ਨਵਾਂ ਇਨੀਸ਼ੀਏਟਿਵ ਸ਼ੁਰੂ ਕੀਤਾ ਹੈ ਵਿਦ ਹੈਲਪ ਆਫ ਮਿਸੀਸਾਗਾ ਹਾਰਲੇ ਡੇਵਿਡਸਨ। ਇਹ ਜਿਹੜਾ ਬਾਈਕ ਮੇਰੇ ਪਿੱਛੇ ਖੜਾ ਹੈਗਾ ਇਹਨੂੰ ਅਸੀਂ ਰਾਫਲ ਡਰਾ ਕਰਨ ਜਾਣਾ ਹੈ। ਸਾਨੂੰ ਬਹੁਤ ਆਸ ਹੈ ਕਿ ਅਸੀਂ ਇਹਦੇ ਨਾਲ ਬਹੁਤ ਮਨੀ ਰੇਜ਼ ਕਰ ਸਕਾਂਗੇ। ਤੋ ਇਹ ਆਲਮੋਸਟ $25,000 ਦਾ ਬਾਈਕ ਹੈਗਾ ਅਤੇ ਅਸੀਂ ਇਹਦੀ ਟਿਕਟ 50 for 1, 3 for 100 ਲਗਾਵਾਂਗੇ ਰਾਫਲ ਡਰਾਜ਼ ਲਈ। ਜਿਹੜਾ ਵੀ ਅਸੀਂ ਪੈਸਾ ਇਕੱਠਾ ਕਰਦੇ ਹਾਂ ਉਹ ਵਿਦਆਊਟ ਐਨੀ ਡਿਡਕਸ਼ਨ 100% ਯੂਰ ਐਵਰੀ ਸਿੰਗਲ ਪੈਨੀ ਜਿਹੜੀ ਕੋਈ ਵੀ ਡੋਨੇਟ ਕਰਦਾ, ਜਦੋਂ ਤੁਸੀਂ ਸਾਡੀ ਵੈਬਸਾਈਟ 'ਤੇ ਜਾਂਦੇ ਹੋ ਤੁਸੀਂ ਡੋਨੇਟ ਬਟਨ ਕਲਿੱਕ ਕਰਦੇ ਹੋ, ਜਿੰਨੇ ਵੀ ਪੈਸੇ ਤੁਸੀਂ ਡੋਨੇਟ ਕਰਦੇ ਹੋ ਸਿੱਧੇ ਪੀਲ ਚਿਲਡਰਨ ਏਡ ਫਾਊਂਡੇਸ਼ਨ ਦੇ ਬੈਂਕ ਅਕਾਊਂਟ 'ਚ ਜਾਂਦੇ ਨੇ ਐਂਡ ਰਾਈਟ ਵੇ ਤੁਹਾਨੂੰ ਈਮੇਲ ਤੋਂ ਉਹਦੀ ਰਸੀਟ ਮਿਲ ਜਾਂਦੀ ਹੈ। ਸੋ ਇਹ ਵੀ ਬੜੀ ਕਿਉਂਕਿ ਜਿਹੜਾ ਵੀ ਦਾਨੀ ਦਾਨ ਕਰਦਾ ਉਹਨੂੰ ਇਸ ਮੰਤਵ ਨਾਲ ਕਰਦਾ ਕਿ ਉਹਦਾ ਪੈਸਾ ਠੀਕ ਥਾਂ 'ਤੇ ਪਹੁੰਚਿਆ ਜਾਏ। ਜਿੰਨੇ ਵੀ ਭਰਾ ਸਾਰੇ ਪੈਸੇ ਇਕੱਠੇ ਕਰਦੇ ਨੇ, ਭੈਣਾਂ ਪੈਸੇ ਇਕੱਠੇ ਕਰਦੇ ਨੇ, ਉਹ ਇੱਕ ਇੱਕ ਪੈਨੀ ਜਿਹੜੀ ਹੈਗੀ ਆ ਉਹ ਜ਼ਰੂਰਤਮੰਦ ਲੋਕਾਂ ਨੂੰ ਜਾਂਦੀ ਆ ਕਿ ਜਿਨ੍ਹਾਂ ਨੂੰ ਉਹਨਾਂ ਦੀ ਲੋੜ ਹੁੰਦੀ ਹੈ, ਚਾਹੇ ਉਹ ਡਾਇਬਟੀਜ਼ ਰੱਖ ਲਓ, ਚਾਹੇ ਹੋਰ ਕਿੰਨੀਆਂ ਸੰਸਥਾਵਾਂ ਆ ਜਿਨ੍ਹਾਂ ਨੂੰ ਉਹਨਾਂ ਦੀ ਲੋੜ ਹੁੰਦੀ ਆ, ਹੌਸਪੀਟਲਸ ਰੱਖ ਲਓ। ਸੋ ਇੱਦਾਂ ਇਹਦੇ ਨਾਲ ਇੱਕ ਤਾਂ ਉਹ ਸਾਡਾ ਭਰਾ ਜਿਹੜਾ ਯਾਦ ਰਹਿੰਦਾ, ਅਤੇ ਦੂਸਰੀ ਗੱਲ ਆ ਵੀ ਉਹਦੇ ਨਾਲ ਇੱਕ ਚੰਗਾ ਕਰਮ ਇਹ ਹੁੰਦਾ ਕਿ ਅਸੀਂ ਸਾਰੇ ਜਣੇ ਉਹਦੇ ਨਾਂ ਦੇ ਕੁਝ ਪੈਸੇ ਜਿਹੜੇ ਕੱਢ ਕੇ ਅਤੇ ਉਹ ਕਿਸੇ ਚੰਗੇ ਲੋੜਵੰਦ ਬੰਦਿਆਂ ਨੂੰ ਜਿਹਨੂੰ ਲੋੜ ਹੁੰਦੀ ਆ ਉਹਨਾਂ ਨੂੰ ਦਿੱਤੇ ਜਾਂਦੇ ਆ ਕਿ ਉਹ ਅੱਗੇ ਸੁਧਾਰ ਆਪਣੇ ਕੌਮ ਦੇ ਵਿੱਚ ਸੁਧਾਰ ਕਰ ਸਕਣ। At age of 54 I took my motorcycle license ਅਤੇ ਹੁਣ ਮੈਂ ਵੀ ਰਾਈਡ ਕਰਦੀ ਹਾਂ ਕਿਉਂਕਿ ਮੇਰਾ ਬ੍ਰਦਰ ਹੈਗਾ ਤੇਜ, ਉਹ ਮੈਨੂੰ ਮੋਟਰਸਾਈਕਲਸ ਤੋਂ ਬਹੁਤ ਡਰ ਲੱਗਦਾ ਸੀ। ਉਹਨੇ ਕਿਹਾ ਵੈਨ ਯੂ ਲਵ ਸਮਬਡੀ ਯੂ ਲਵ ਵਟ ਦੇ ਲਵ। ਇਹ ਵੀ ਮੇਰੀ ਇੱਕ ਟ੍ਰਿਬਿਊਟ ਹੈਗੀ ਹੈ ਮੇਰੇ ਬ੍ਰਦਰ ਨੂੰ ਕਿ ਵੀ ਜੋ ਕੁਛ ਤੂੰ ਪਿਆਰ ਕਰਦਾ ਸੀ ਅਸੀਂ ਤੇਰੇ ਪਿਆਰ ਨੂੰ ਵੀ ਜ਼ਿੰਦਾ ਰੱਖਿਆ ਹੈ। ਜੇ ਉਹ ਮੋਟਰਸਾਈਕਲ ਰਾਈਡ ਕਰਨੀ ਪਸੰਦ ਕਰਦਾ ਸੀ, ਮੈਂ ਲਾਇਸੈਂਸ ਲਿਆ, ਮੈਂ ਇਹਨਾਂ ਭਰਾਵਾਂ ਦੇ ਨਾਲ ਰਾਈਡ ਕਰਦੀ ਹਾਂ, ਮੈਨੂੰ ਬਹੁਤ ਚੰਗਾ ਲੱਗਦਾ। ਮੈਨੂੰ ਐਂ ਲੱਗਦਾ ਕਿ ਵੀ ਆਰ ਲਿਵਿੰਗ ਹਿਜ਼ ਲਾਈਫ ਸਮਵੇਅਰ ਟੂ। ਕੈਨੇਡਾ ਅੰਦਰ ਅਪ੍ਰੈਲ ਨੂੰ ਸਿੱਖ ਹੈਰੀਟੇਜ ਮੰਥ ਵਜੋਂ ਮਨਾਇਆ ਜਾਂਦਾ ਹੈ। ਸਿੱਖ ਭਾਈਚਾਰੇ ਵੱਲੋਂ ਦੇਸ਼ ਦੀ ਉੱਨਤੀ ਵਿੱਚ ਪਾਏ ਯੋਗਦਾਨ ਨੂੰ ਯਾਦ ਕਰਦਿਆਂ ਸਿੱਖਾਂ ਦੀਆਂ ਉੱਚੀਆਂ ਕਦਰਾਂ ਕੀਮਤਾਂ ਦੇ ਸੁਨੇਹੇ ਦਿੱਤੇ ਜਾਂਦੇ ਨੇ। ਇਸੇ ਤਹਿਤ ਵਿਨੀਪੈਗ ਦੇ ਸਿਟੀ ਹਾਲ ਵਿਖੇ ਸਿੱਖ ਵਿਰਾਸਤੀ ਮਹੀਨਾ ਮਨਾਇਆ ਗਿਆ। ਇਸ ਮੌਕੇ ਸੰਗਤਾਂ ਵੱਲੋਂ ਹਾਜ਼ਰੀ ਭਰੀ ਗਈ। ਨਾਲ ਹੀ ਵਿਸਾਖੀ ਮੌਕੇ ਨਿਸ਼ਾਨ ਸਾਹਿਬ ਝੁਲਾਏ ਗਏ ਅਤੇ ਅਰਦਾਸ ਕੀਤੀ ਗਈ। ਸਿੱਖ ਹੈਰੀਟੇਜ ਮੰਥ ਅਤੇ ਵਿਸਾਖੀ ਦੀਆਂ ਬਹੁਤ ਮੁਬਾਰਕਾਂ। ਅੱਜ ਦਾ ਇਹ ਦਿਨ ਇਤਿਹਾਸਕ ਦਿਨ ਸਿੱਖ ਇਤਿਹਾਸ ਦਾ ਸੁਨਹਿਰੀ ਪੰਨਿਆਂ ਵਿੱਚ ਲਿਖਿਆ ਜਾਣ ਵਾਲਾ ਦਿਨ ਹੈ, ਕਿਉਂਕਿ ਇੱਥੋਂ ਦੇ ਸਿੱਖਾਂ ਨੇ, ਵਿਨੀਪੈਗ ਦੇ ਸਿੱਖਾਂ ਨੇ, ਮੈਨੀਟੋਬਾ ਦੇ ਸਿੱਖਾਂ ਨੇ ਸਭ ਤੋਂ ਵੱਧ ਨਾਰਥ ਏਸ਼ੀਆ ਦੇ ਸਿੱਖਾਂ ਤੋਂ ਵੱਧ ਚੜ੍ਹ ਕੇ ਇੱਥੇ ਮੱਲਾਂ ਮਾਰੀਆਂ ਹਨ। ਕਿਉਂਕਿ ਅੱਜ ਤੱਕ ਵੀ ਕਿਸੇ ਨਾਰਥ ਏਸ਼ੀਆ ਵਿੱਚ, ਨਾਰਥ ਅਮਰੀਕਾ ਵਿੱਚ ਕਿਸੇ ਨੂੰ ਇਹ ਮਾਨਤਾ ਨਹੀਂ ਮਿਲੀ ਜੋ ਸਾਡੇ ਵੱਡਿਆਂ ਵਡੇਰਿਆਂ ਨੇ ਇੱਥੇ ਇਹ ਮਾਨਤਾ ਪ੍ਰਾਪਤ ਕੀਤੀ ਹੋਈ ਹੈ ਕਿ ਸਿਟੀ ਹਾਲ ਵਿੱਚ 24 ਘੰਟੇ ਵਾਸਤੇ ਨਿਸ਼ਾਨ ਸਾਹਿਬ ਜੀ ਦੀ ਸੇਵਾ ਲਹਿਰਾਉਣ ਦੀ ਕਰਵਾਈ ਹੋਈ ਹੈ। ਇਹ ਸਾਡੇ ਵਾਸਤੇ ਬਹੁਤ ਵੱਡੇ ਮਾਣ ਦੀ ਗੱਲ ਹੈ। ਇਹ ਸਾਰਾ ਸਿਹਰਾ ਸਾਡੇ ਵੱਡਿਆਂ ਵਡੇਰਿਆਂ ਨੂੰ ਜਾਂਦਾ ਹੈ ਜਿਨ੍ਹਾਂ ਨੇ ਬਹੁਤ ਹੀ ਮੁਸ਼ੱਕਤ ਦੇ ਨਾਲ ਇਹ ਸੇਵਾਵਾਂ ਲਈਆਂ ਹੋਈਆਂ ਹਨ। ਅਤੇ ਇੱਕ ਬੜੀ ਚੜ੍ਹਦੀ ਕਲਾ ਦੀ ਗੱਲ ਹੈ, ਪਿਛਲੇ ਦਿਨੀ ਜੋ ਸਿੱਖ ਲੈਜਿਸਲੇਟਿਵ ਬਿਲਡਿੰਗ ਦੇ ਵਿੱਚੋਂ ਅਤੇ ਉਹਨਾਂ ਦੇ ਨੁਮਾਇੰਦਿਆਂ ਦਾ ਵੀ ਮੈਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇਸ ਮਹੀਨੇ ਨੂੰ ਸਿੱਖ ਹੈਰੀਟੇਜ ਮੰਥ ਦੇਣ ਦਾ ਵੀ ਇੱਕ ਸਨਮਾਨ ਦਿੱਤਾ ਹੋਇਆ ਹੈ। ਸੋ ਸਾਰੇ ਸਿੱਖ ਸੁਸਾਇਟੀ ਆਫ ਮੈਨੀਟੋਬਾ ਦੀ ਸੰਗਤ ਹੀ ਨਹੀਂ ਸਮਾਂ ਮੈਨੀਟੋਬਾ ਦੀ ਸਮੂਹ ਸੰਗਤ ਇਸ ਜਗ੍ਹਾ ਦੇ ਇਸ ਗੱਲ ਤੇ ਬਹੁਤ ਧੰਨਤਾ ਦੇ ਯੋਗ ਹਨ ਜਿਨ੍ਹਾਂ ਨੂੰ ਇਸ ਭਾਗ ਪੈਦਾ ਹੋਇਆ ਹੈ ਤੇ ਸਾਰੀਆਂ ਹੀ ਸੰਗਤਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। We here at City Hall are grateful to the Sikh community for all of the contributions to the city of Winnipeg. As Winnipeg is celebrating its 150th anniversary, we congratulate you as vibrant members of our community. Mayor Gillingham extends his heartfelt congratulations to the community, and we appreciate all of the kindness and fights for social justice and equality. ਅੱਜ ਅਸੀਂ ਵਿਨੀਪੈਗ ਸਿਟੀ ਹਾਲ ਵਿਖੇ ਸਾਰਾ ਭਾਈਚਾਰਾ, ਪੰਜਾਬੀ ਭਾਈਚਾਰਾ, ਸਿੱਖ ਭਾਈਚਾਰਾ, ਅਸੀਂ ਇੱਥੇ ਇਕੱਠੇ ਹੋਏ ਹਾਂ। ਸਿੱਖ ਵਿਰਾਸਤੀ ਮਹੀਨਾ ਚੱਲ ਰਿਹਾ ਜੀ ਅਪ੍ਰੈਲ, ਅਤੇ ਇਸ ਮਹੀਨੇ ਦੇ ਵਿੱਚ ਹਰ ਸਾਲ ਸਿਟੀ ਹਾਲ 'ਤੇ ਫਲੈਗ ਰੇਜ਼ਿੰਗ ਸੈਰੇਮਨੀ ਹੁੰਦੀ ਹੈ ਅਤੇ ਸਾਰੇ ਭਾਈਚਾਰੇ ਨੂੰ
ਰੈਕੋਗਨਾਈਜ਼ ਕੀਤਾ ਜਾਂਦਾ ਹੈ। ਸੋ ਇੱਥੇ ਸਾਡੇ ਇਲੈਕਟਡ ਰੈਪਰੈਜ਼ੈਂਟੇਟਿਵ ਆਏ ਨੇ, ਕਮਿਊਨਿਟੀ ਦੇ ਮੈਂਬਰ ਆਏ ਨੇ ਐਂਡ ਬੱਚੇ ਵੀ ਨਾਲ ਇੱਥੇ ਆਏ ਨੇ। ਸੋ ਬੜਾ ਸੋਹਣਾ ਇੱਕ ਭਾਈਚਾਰਕ ਮਾਹੌਲ ਹੈ ਜਿੱਥੇ ਕਿ ਅਸੀਂ ਇੱਕ ਦੂਸਰੇ ਦੀਆਂ ਜਿਹੜੀ ਹੈ ਇੱਕ ਦੂਸਰੇ ਦੀ ਹੈਰੀਟੇਜ ਹੈ, ਇੱਕ ਦੂਸਰੇ ਦੀਆਂ ਵੈਲਿਊਜ਼ ਆ ਉਹਦੇ ਬਾਰੇ ਗੱਲਾਂ ਬਾਤਾਂ ਕਰਦੇ ਆ। ਨਾਲ ਫੂਡ ਸਰਵ ਹੋ ਰਿਹਾ ਜੀ ਤੇ ਸਿਟੀ ਦੇ ਜਿਹੜੇ ਰੈਪਰੈਜ਼ੈਂਟੇਟਿਵਸ ਹੈ ਉਹ ਇਸ ਚੀਜ਼ ਨੂੰ ਇਹਨੂੰ ਹੋਸਟ ਕਰਦੇ ਨੇ। ਨਾਲ ਸਾਡੇ ਗੁਰੂ ਘਰ ਨੇ, ਸਾਡੀਆਂ ਆਰਗੇਨਾਈਜੇਸ਼ਨਸ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦੀਆਂ ਨੇ। ਸਾਨੂੰ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਜਦੋਂ ਸਾਨੂੰ ਇਸ ਤਰ੍ਹਾਂ ਦਾ ਪਿਆਰ, ਇਸ ਤਰ੍ਹਾਂ ਦੀ ਗਲਵੱਕੜੀ ਜਿੱਥੋਂ ਵੀ ਕਿਤੋਂ ਮਿਲਦੀ ਹੈ ਤੇ ਇਸੇ ਤਰ੍ਹਾਂ ਹੀ ਸਾਰੇ ਭਾਈਚਾਰਿਆਂ ਨੂੰ ਵਿਨੀਪੈਗ ਦੇ ਵਿੱਚ, ਮੈਨੀਟੋਬਾ ਦੇ ਵਿੱਚ ਇਸ ਤਰ੍ਹਾਂ ਦਾ ਸਤਿਕਾਰ ਮਿਲ ਰਿਹਾ ਹੈ ਜੀ ਤੇ ਪ੍ਰਮਾਤਮਾ ਕਰੇ ਇਸੇ ਤਰ੍ਹਾਂ। ਤੇ ਸਮੁੱਚੀ ਸਿੱਖ ਸੰਗਤ, ਮੈਨੀਟੋਬਾ ਸਿੱਖ ਕਮਿਊਨਿਟੀ ਨੂੰ NDP ਗਵਰਨਮੈਂਟ ਵੱਲੋਂ ਵਿਸਾਖੀ ਅਤੇ ਖਾਲਸਾ ਸਾਜਣਾ ਦਿਵਸ ਦੀਆਂ ਲੱਖ ਸਾਰੀ ਦੁਨੀਆਈ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਸਿੱਖ ਸੁਸਾਇਟੀ ਆਫ ਮੈਨੀਟੋਬਾ ਦੀ ਸੰਗਤ ਵੱਲੋਂ ਅੱਜ ਨਿਸ਼ਾਨ ਸਾਹਿਬ ਦੀ ਸੇਵਾ ਹੋਈ ਸਿਟੀ ਹਾਲ ਵਿਖੇ। ਸਾਰੀਆਂ ਸੰਗਤਾਂ ਹਮ ਹੋ ਕੇ ਪਹੁੰਚੀਆਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰੀ ਸਮੂਹ ਸੰਗਤ। ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਵਾਨ ਦੇ ਵਿੱਚ ਇੱਕ ਨਿਊਜ਼ ਕਾਨਫਰੰਸ ਦੌਰਾਨ ਹਾਊਸਿੰਗ ਪ੍ਰੋਗਰਾਮ ਦੇ ਵਿੱਚ ਨਿਵੇਸ਼ ਦਾ ਐਲਾਨ ਕੀਤਾ। ਟਰੂਡੋ ਨੇ ਕਿਹਾ ਹੈ ਕਿ ਹਾਊਸਿੰਗ ਪ੍ਰੋਗਰਾਮ ਦੇ ਵਿੱਚ ਨਿਵੇਸ਼ ਕਰਕੇ ਅਸੀਂ ਦੇਸ਼ ਵਿੱਚ ਵੱਧ ਰਹੇ ਹਾਊਸਿੰਗ ਸੰਕਟ ਨੂੰ ਹੱਲ ਕਰਾਂਗੇ ਤਾਂ ਜੋ ਕੈਨੇਡਾ ਵਿੱਚ ਹਰ ਕਿਸੇ ਕੋਲ ਆਪਣੀ ਛੱਤ ਹੋਵੇ। ਟਰੂਡੋ ਨੇ ਕਿਹਾ ਹੈ ਕਿ ਸਾਡੇ ਇਸ ਨਿਵੇਸ਼ ਰਾਹੀਂ 2031 ਤੱਕ ਲਗਭਗ 3.9 ਮਿਲੀਅਨ ਘਰ ਬਣਾਏ ਜਾਣਗੇ। ਇਸ ਮੌਕੇ ਟਰੂਡੋ ਦੇ ਨਾਲ ਵਿੱਤ ਮੰਤਰੀ ਫ੍ਰੀਲੈਂਡ ਅਤੇ ਹਾਊਸਿੰਗ ਮੰਤਰੀ ਸੀਨ ਫਰੇਜ਼ਰ ਵੀ ਨਜ਼ਰ ਆਏ। So today we are releasing the most comprehensive and ambitious housing plan ever seen in Canada. It builds on the sizable investments we've made over the years, and it goes a lot further. It's a plan to build housing, including for renters, on a scale not seen in generations. We're talking about almost 3.9 million homes by 2031. It's a plan that, at its heart, is a commitment to affordability. Our goal is that no Canadian pays more than 30% of their income towards their home. It's also a plan to make sure that we don't leave the most vulnerable behind, that we keep building housing for people with low incomes, and that we take action to address homelessness so people never have to resort to living in a tent. And it's a Team Canada approach that provides incentives for provinces, territories, builders, and nonprofits to come on board. The math is simple. If we can increase housing supply, we can bring down prices. And we're going to need the know-how, abilities, and determination of workers like the ones here behind me today. I want to give another shout out to the members of the Carpenters Union. Jason, thank you for your leadership specifically. A lot of union workers are going to be part getting this done. You're going to be very, very busy. The construction industry will need reinforcements to get all this work done. So as part of our plan, we're going to be increasing support for workers in the skilled trades, creating apprenticeship opportunities for the next generation of workers, creating opportunities for young people, and investments to cut red tape for those with foreign credentials. Dans le cadre de notre plan, on va soutenir les travailleurs de la construction pour développer notre main-d'œuvre et bâtir le Canada. We've made a promise to Canadians that we were going to solve the housing crisis. So we rolled up our sleeves and we got to work. No ideas were off the table. No stone was left unturned. I'll let Minister Fraser talk through the details, but this is a comprehensive and detailed plan. Sean, you and your team have been incredibly thorough in how you've brought this together. This isn't simple slogans. ਸਰੀ ਦੇ ਵਿੱਚ ਹਰ ਸਾਲ ਅਪ੍ਰੈਲ ਮਹੀਨੇ ਨੂੰ ਆਟੋ ਕ੍ਰਾਈਮ ਮਹੀਨੇ ਵਜੋਂ ਵੀ ਮਨਾਇਆ ਜਾਂਦਾ ਹੈ ਤਾਂ ਜੋ ਕਾਰਾਂ ਦੀਆਂ ਚੋਰੀ ਦੀਆਂ ਘਟਨਾਵਾਂ ਨੂੰ ਨੱਥ ਪਾਈ ਜਾ ਸਕੇ। ਪਰ 2 ਦਿਨ ਪਹਿਲਾਂ ਟੋਰਾਂਟੋ ਪੁਲਿਸ ਦੇ ਵੱਲੋਂ ਇਲਾਕੇ ਵਿੱਚ ਵਾਪਰੇ ਵੱਡੇ ਆਟੋ ਕ੍ਰਾਈਮ ਦਾ ਪਰਦਾ ਫਾਸ਼ ਕੀਤਾ ਗਿਆ, ਜਿਸ ਦੌਰਾਨ BC ਪੁਲਿਸ ਏਜੰਸੀਆਂ ਨੂੰ ਡਰ ਹੈ ਕਿ ਉਕਤ ਆਰਗੇਨਾਈਜ਼ਡ ਕ੍ਰਾਈਮ ਗਰੁੱਪ ਹੁਣ ਸਹੀ ਵੱਲ ਰੁਖ ਕਰ ਸਕਦਾ ਹੈ, ਜਿਸ ਕਰਕੇ ਉਹ ਪਹਿਲਾਂ ਹੀ ਕੁਝ ਉਪਰਾਲੇ ਕਰਨ ਦੀ ਗੱਲ ਕਰ ਰਹੇ ਨੇ। Car thieves have used modern technology to keep pace with improvements made by car manufacturers. This is one of the main reasons why new car thefts continue to occur, and that signal is used to open and start your car.
Often, this happens when a vehicle is parked in front of a residential driveway with a key fob just inside the front door or the front hallway. 7,000 से ज़्यादा ऑटो क्राइम हमें रिपोर्ट मिलती है ICPC में, और वो एक अगर हम देखें कि एवरेज का कॉस्ट है एक क्लेम का 5,000 से ऊपर. Back then, on average, 88 vehicles a day were stolen in British Columbia. Now, today, thanks to Impact and the great work they've done, we've seen a 75% decrease in auto theft since 2003. From Impact's files, we've seen these, some of the vehicles that we have investigated that have been stolen, shipped abroad to places such as Africa, Asia, and the Middle East. And these are common areas or common destinations for stolen vehicles because the resale value of those vehicles in those areas is extremely high. Recently, we've met the RCMP, Vancouver City Police, Delta Police Department in terms of reinvigorating and putting more resources into the Waterfront Joint Forces operation that we have for our policing presence at our ports here in the Lower Mainland, as well as working with our partners at CBSA and Port Security itself. No, I don't actually. The Joint Forces operation that we've had, the integrated unit we had, works well. But I think now with the rise in auto crime that we see back east and the concern that we have that may come out west, we're looking at vamping up those resources to ensure that we're able to prevent that from happening. है, इसीलिए तो हम फंडिंग देते हैं इम्पैक्ट को क्योंकि हमें पता है, हमें मालूम है कि अगर ये ऑटो क्राइम आउट ऑफ कंट्रोल हो गया तो सबके लिए ये बहुत it's a bad thing for everyone. Vehicle owners and drivers to continue taking proactive measures such as installing a car immobilizer if your vehicle doesn't have one, or using an old school steering wheel lock. We also recommend installing a secondary GPS tracking device such as an AirTag or a tile as a recovery tool in the event your vehicle is stolen. ਜਨ ਦੀ ਫਿਰ ਤੋਂ ਨਜ਼ਰ ਮਾਰਦੇ ਹਾਂ ਸੁਰਖੀਆਂ ਤੇ। ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਨੇ ਦਿੱਤੀ ਚੇਤਾਵਨੀ, ਇਜ਼ਰਾਈਲ ਉੱਤੇ ਜਲਦੀ ਹੀ ਹਮਲਾ ਕਰ ਸਕਦਾ ਹੈ ਈਰਾਨ। ਰਾਸ਼ਟਰਪਤੀ ਜੋ ਬਾਈਡਨ ਦੇ ਬੇਟੇ ਹੰਟਰ ਬਾਈਡਨ ਦੀਆਂ ਵਧੀਆਂ ਮੁਸ਼ਕਲਾਂ, ਅਦਾਲਤ ਨੇ ਡਰੱਗ ਅਤੇ ਬੰਦੂਕ ਮਾਮਲੇ ਵਿੱਚ ਖਾਰਜ ਕੀਤੀ ਅਪੀਲ। ਵਾਹਨ ਦੇ ਵਿੱਚ ਹਾਊਸਿੰਗ ਸੰਕਟ ਦੇ ਨਾਲ ਨਜਿੱਠਣ ਦੇ ਲਈ ਨਿਵੇਸ਼ ਕਰੇਗੀ ਫੈਡਰਲ ਸਰਕਾਰ, ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਕੀਤਾ ਗਿਆ ਐਲਾਨ। ਸੋ ਫਿਲਹਾਲ ਦੇ ਲਈ ਨਾਰਥ ਅਮਰੀਕਾ ਨਿਊਜ਼ ਦੇ ਵਿੱਚ ਇੰਨਾ ਹੀ। ਤੇ ਮੈਨੂੰ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ।